ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਵੈਲਕਮ ਟੂ ਅਵਰ ਯੂਟਿਊਬ ਚੈਨਲ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਿਹੜੇ ਅੱਜ ਨਵਾਂ ਹੀ ਸਾਡੀ ਵੀਡੀਓ ਪਹਿਲੀ ਵਾਰ ਦੇਖਣਗੇ, ਸੋ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਨ। ਸੋ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਥੈਂਕਸ ਆ, ਅਤੇ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨ ਅਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਸੋ ਹੁਣ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਮੋਰਨਿੰਗ ਟਾਈਮ ਆ, 6:45 ਹੋ ਗਏ ਆ। ਸੋ ਮੈਂ ਸੁੱਤੀ ਹੋਣੀ ਉੱਠ ਕੇ ਆਈ ਹਾਂ। ਸੋ ਬਾਹਰ ਹਲੇ ਪਾਰਕ ਚੱਲ ਰਿਹਾ ਆ, ਸੋ ਮੌਸਮ ਵੀ ਹਲੇ ਕਾਫੀ ਵਧੀਆ ਆ ਬਾਹਰ। ਸੋ ਹੁਣ ਬਾਹਰ ਮੰਮੀ ਦੇਖਦੇ ਆ ਕੀ ਕਰਦੇ ਆ, ਕਿਚਨ ਦੇ ਵਿੱਚ ਆ ਕਿ ਹਲੇ ਉੱਧਰ ਬਾੜੇ ਗਾਈ ਚਾਉਂਦੇ ਆ। ਸੋ ਦੇਖਦੇ ਹਾਂ, ਮੰਮੀ ਬਾਹਰ ਗਈ ਆ, ਉੱਧਰ ਬਾੜੇ ਆ ਗਾਈ ਚਾਉਣ ਗਈ ਉਹ ਆ। ਮੰਮੀ ਇੱਧਰ ਗਾਈ ਚਾਉ ਰਹੇ ਆ ਅਤੇ ਸੰਜੇ ਇੱਧਰ ਚਾਹ ਪੀਂਦਾ ਆ ਅਤੇ ਨਾਲ ਟੀਵੀ ਦੇਖਦਾ ਆ ਸਵੇਰੇ ਸਵੇਰੇ। ਸੰਜੇ ਅੰਕਲ ਸਤਿ ਸ਼੍ਰੀ ਅਕਾਲ। ਕੁਛ ਨੀ, ਅੱਗੇ ਅਸੀਂ ਮੈਂ ਇਸ ਟਾਈਮ ਨਹੀਂ ਉੱਠਦੀ ਹੈਗੀ, ਥੋੜ੍ਹਾ ਜਿਹਾ ਲੇਟ ਉੱਠਦੀ ਹਾਂ। ਇੱਥੇ 6:30 ਵੱਜ ਜਾਂਦੇ ਆ ਉੱਠਣ, ਅੱਜ 5:30 ਉੱਠੀ ਹਾਂ ਮੈਂ। ਸੋ ਅੱਜ ਕਿਉਂ 5:30 ਉੱਠੀ ਹਾਂ ਮੈਂ ਇਹ ਹੁਣ ਤੁਹਾਨੂੰ ਫਿਰ ਹਲੇ ਰੁਕ ਕੇ ਦੱਸਦੀ ਹਾਂ। ਸੋ ਪਹਿਲਾਂ ਮੈਂ ਕੰਮ ਕਰ ਲਵਾਂ। ਟਾਈਮ ਹੁਣ 8:30 ਹੋ ਗਏ ਆ, ਅਬਨੂਰ ਵੀ ਉੱਠ ਗਿਆ ਆ, ਅਬਨੂਰ ਨੇ ਦੁੱਧ ਪੀ ਲਿਆ ਅਤੇ ਹੁਣ ਅਬਨੂਰ ਬੈਲੂ ਨਾਲ ਖੇਲਦਾ ਆ। ਖੇਲੋ ਹੁਣ ਖੇਲੋ, ਅਬਨੂਰ ਤਾਂ ਸਵੇਰੇ ਸਵੇਰੇ ਚਾਰਜ ਹੋ ਜਾਂਦੀ ਆ ਉੱਠ ਕੇ, ਜਦੀ ਇਹਨੂੰ ਸਾਰਾ ਕੁਛ ਚਾਹੀਦਾ ਆ, ਬੈਲੂਨ ਹੋਇਆ, ਫੁੱਟਬਾਲ ਹੋਇਆ, ਸਾਰੀਆਂ ਚੀਜ਼ਾਂ ਇਹਨੂੰ ਯਾਦ ਰਹਿੰਦੀ ਹੋਈ। ਮੈਂ ਕੱਲ੍ਹ ਕਿਹਦੇ ਨਾਲ ਖੇਲੀ ਸੀ, ਉਹੀ ਸਵੇਰੇ ਜਦੀ ਚਾਹੀਦੀ ਆ। ਕੀ ਚੀਜ਼ਾਂ ਵੀ ਨੂੰ ਇੱਦਾਂ ਨਹੀਂ ਇਹ ਚਾਹੀਦੀਆਂ ਹੁੰਦੀਆਂ। ਲਓ ਇਹ ਕੀ ਕਰਨਾ ਆ ਅਬਨੂਰ, ਅਬਨੂਰ ਨੇ ਅੱਜ ਕਿੱਥੇ ਜਾਣਾ, ਗੱਡੀ ਵਿੱਚ ਕਿੱਥੇ ਜਾਣਾ, ਗੱਡੀ ਵਿੱਚ ਓਕੇ। ਹਈਏ ਅਬਨੂਰ ਨੂੰ ਵੀ ਇੰਨਾ ਹੀ ਪਤਾ ਹੈ ਫਿਰ ਮੈਂ ਗੱਡੀ ਵਿੱਚ ਜਾਣਾ ਆ, ਗੱਡੀ ਵਿੱਚ ਜਾਣਾ ਕਿੱਥੇ ਆ ਇਹਨੂੰ ਵੀ ਨਹੀਂ ਪਤਾ ਹੈਗਾ, ਹਜੇ ਪਤਾ ਹੀ ਨਹੀਂ ਹੈਗਾ, ਹੈ ਨਾ, ਪਤਾ ਹੀ ਨਹੀਂ ਹੈਗਾ ਅਬਨੂਰ ਨੂੰ ਕਿੱਥੇ ਜਾਣਾ ਗੱਡੀ ਵਿੱਚ, ਕਿਹੜੇ ਕੱਪੜੇ ਪਾਉਣੇ ਅਬਨੂਰ ਨੇ। ਹਾਂ ਇਹ ਨਹੀਂ ਸੋਹਣੇ ਲੱਗਦੇ, ਹੋਰ ਕਿਹੜੇ ਪਾਣੀ ਆ ਫਿਰ, ਬੜੇ ਪਾਣੀ ਆ, ਕੀ ਪਾਣਾ ਆ, ਇਹ ਤਾਂ ਹੈ ਨਹੀਂ ਸੋਹਣੇ, ਫਿਰ ਤਾਂ ਫਰੋਕ ਪਾਣੀ ਆ ਕਿ ਪੈਂਟ ਪਾਣੀ ਆ, ਪੈਂਟ ਨਹੀਂ ਪਾਣੀ, ਕੱਪੜੇ ਕਿਹੜੇ ਪਾਣੇ ਆ, ਪੈਂਟ ਪਾਣੀ ਆ, ਨਵੀਂ ਪੈਂਟ, ਅੱਛਾ ਫਿਰ ਕੀ ਪਾਣਾ ਆ, ਕੱਪੜੇ ਪੈਂਟ ਵੀ ਕੱਪੜਿਆਂ 'ਚ ਆਉਂਦੀ ਆ, ਅੱਛਾ ਬੂਟ ਪਾਣੇ ਨਾਲ, ਕਿਹੜੇ ਪਾਣੇ ਆ, ਅੱਛਾ ਉਹ ਪਾਣੇ, ਠੀਕ ਆ, ਪਰਸ ਲੈਣਾ ਆ ਨਾਲ, ਅੱਛਾ ਕਦੋਂ ਨਹਾਈ ਕਰਨੀ ਫਿਰ, ਅੱਛਾ ਨਹਾਈ ਤਾਂ ਕੱਲ੍ਹ ਨੂੰ ਕਰਨੀ, ਅੱਜ ਨਹਾਉਣਾ ਹੀ ਨਹੀਂ ਫਿਰ, ਹੋ ਕਿਉਂ ਫਿਰ ਗੰਦਾ ਜਾਊਗਾ ਅਬਨੂਰ, ਚੱਲ ਨਹਾਈ ਕਰ ਲਾ ਫਿਰ, ਚਲੋ ਚਲੋ ਨਹਾਈ ਕਰ ਲਈ, ਹਾਂ ਨਹਾਈ ਕਰਦਾ ਆ, ਉਹਦੇ ਭੀਮ ਹੁਣ ਨਹਾ ਕੇ ਬੈਠਾ ਆ, ਉਹਦੇ ਸੋਹਣਾ ਬਣ ਕੇ ਬੈਠਾ ਆ ਭੀਮ, ਹਾਂ ਅਬਨੂਰ ਗੰਦਾ ਆ, ਨਹੀਂ ਕੌਣ ਨੂਰ ਸੋਹਣਾ ਆ, ਲੈ ਅਬਨੂਰ ਤਾਂ ਗੰਦਾ ਆ, ਭੀਮ ਕੱਪ ਵਿੱਚ ਵੜ ਜੂਗਾ, ਇਹਨੇ ਹੁਣ ਡਿੱਗ ਜਾਣਾ, ਡਿੱਗ ਜਾਣਾ ਪਤਾ ਨਹੀਂ ਹੁਣ, ਅੱਛਾ ਛੱਡਤਾ ਫਿਰ, ਦੇਖਾ ਛੱਡ ਦੇ, ਡਿੱਗ ਗਿਆ, ਚੱਲ ਭੀਮ ਦੀ ਨਹਾਈ ਕਰਾ ਦੇ ਫਿਰ, ਭੀਮ ਨਹਾਈ ਕਰਾ ਦੇ,
ਪਾ ਲੈ ਕੱਪੜੇ। ਅੱਛਾ ਭੀਮ ਨੇ ਵੀ ਜਾਣਾ ਹੈ ਨਾਲ ਅਬਨੂਰ ਦੇ। ਅਬਨੂਰ ਨੇ ਲਿਖਿਆ ਆ ਪੈਨ ਗੰਦਾ ਜਿਹਾ। ਕੌਣ ਗੰਦਾ ਜਿਹਾ? ਗੰਦਾ ਕੌਣ ਆ? ਅਬਨੂਰ ਕੱਪ ਵਿੱਚ ਬਹਿ ਕੇ ਨਹਾਈ ਕਰਦਾ ਹੁੰਦਾ? ਨਹੀਂ, ਅਬਨੂਰ ਕੱਪ ਚ ਨਹਾਈ ਕਰਦਾ ਹੁੰਦਾ? ਇਹਨੇ ਡਿੱਗਣਾ ਹੀ ਆ ਫਿਰ ਪੁੱਤ, ਕੱਪ ਚ ਥੋੜੇ ਬਣਨਾ ਆ। ਹਾਂ ਓਕੇ, ਛੋਟਾ ਆ। ਹਾਂ ਕਿਹੜੀ ਤੇ ਰੱਖਣਾ ਆ? ਇਹ ਪਿੰਕ ਤੇ ਰੱਖਣਾ ਆ। ਫਿਰ ਹੱਥੀ ਰਹਿਣ ਦੋ, ਇੱਥੇ ਰੱਖ ਦੋ। ਕਿੱਥੇ ਰੱਖਣੀ ਆ? ਲੈ ਮੈਂ ਚੱਕ ਕਰ ਲਾਂ। ਇੱਥੇ ਰੱਖਣੀ ਆ? ਅੱਛਾ ਰੱਖ ਲਓ, ਚਲ ਬਿਠਾ ਦਿਓ। ਅੱਛਾ ਹੁਣ ਅਬਨੂਰ ਕਿੱਥੇ ਬੈਠੂਗਾ? ਉਸ ਇੱਥੇ ਤਾਂ ਕਾਕਾ ਬੈਠਾ ਆ। ਦੋ ਹੀ ਹੋਰ ਕਿਹੜੀ ਆ? ਇੱਧਰ ਵੀ ਆ ਬੈਠੇ ਆ, ਸਾਰੇ ਦੇ ਤਾਂ ਇਹੀ ਬੈਠੇ। ਅਬਨੂਰ ਕਿੱਥੇ ਬੈਠੂਗਾ? ਅਬਨੂਰ ਦੀ ਚੇਅਰ ਕਿੱਥੇ ਆ? ਫਿਰ ਇੱਥੇ ਤਾਂ ਭੀਮ ਬੈਠ ਗਿਆ। ਹੁਣ ਭੀਮ ਨੂੰ ਤਾਂ ਕਹਿੰਦਾ ਮੇਰੀ ਚੇਅਰ ਹੋ ਗਈ ਇਹ। ਭੀਮ ਕਿੱਥੇ ਲੈ ਕੇ ਜਾਣਾ? ਚਲੋ ਓਕੇ, ਬਾਹਰ ਲੈ ਜੀ, ਚੇਅਰ ਰੱਖ ਦਿਓ ਉੱਧਰ। ਆ ਵੀ ਲੈ ਜਾਓ, ਹਾਂ ਭੀਮ ਵਾਲੀ ਵੀ ਲੈ ਜਾਓ। ਅੱਛਾ ਭੀਮ ਨੂੰ, ਅੱਛਾ ਚਲੋ ਹੁਣ ਹੁਣ ਬਾਹਰ ਜਾਣਾ ਖੇਲਣ, ਚਲ ਜਾਓ ਫਿਰ। ਚਲੋ ਬਾਏ ਅਬਨੂਰ, ਬਾਏ ਬਾਏ। ਹਾਂਜੀ, ਟਾਈਮ 8:30 ਹੋ ਗਿਆ ਪੂਰਾ, ਸਾਡਾ ਬਾਹਰ ਝਾੜੂ ਪੋਚੇ ਦਾ ਸਾਰਾ ਕੰਮ ਫਿਨਿਸ਼ ਹੋ ਗਿਆ, ਅਤੇ ਸਿਰਫ 10 ਮਿੰਟ ਦੇ ਅੰਦਰ ਕੰਮ ਰਹਿੰਦਾ ਹੈ ਕਲੀਨਿਕ ਦਾ, ਅਤੇ ਹੁਣ ਉਹ ਕਰਕੇ ਵੀ ਫਿਰ ਰੈਡੀ ਹੋ ਕੇ ਵੀ ਤੁਹਾਨੂੰ ਮਿਲਦੇ ਹਾਂ। ਫਿਰ ਅੱਜ ਜਾਣਾ ਆ ਅਸੀਂ ਕਿਤੇ, ਸੋ ਜਾਣਾ ਕਿੱਥੇ ਆ ਤੋ ਉਹ ਹੁਣ ਤੁਹਾਨੂੰ ਰੈਡੀ ਹੋ ਕੇ ਦੱਸਾਂਗੇ ਕਿੱਥੇ ਜਾਣਾ ਆ। ਵੈਸੇ ਤਾਂ ਤੁਹਾਨੂੰ ਥੰਬਨੇਲ ਵਾਲੇ ਟਾਈਟਲ ਤੋਂ ਥੋੜ੍ਹਾ ਬਹੁਤ ਪਤਾ ਤਾਂ ਲੱਗ ਹੀ ਜਾਣਾ ਆ ਕਿ ਕਿੱਥੇ ਜਾਣਾ ਆ, ਤਾਂ ਵੈਸੇ ਹੀ ਥੋੜ੍ਹਾ ਜਿਹਾ ਸਸਪੈਂਸ ਰੱਖਦੇ ਹਾਂ ਹਜੇ, ਤਾਂ ਠੀਕ ਹੈ ਜੀ, ਫਿਰ ਬਾਅਦ ਵਿੱਚ ਰੈਡੀ ਹੋ ਕੇ ਹੀ ਮਿਲਦੇ ਹਾਂ। ਹਾਂਜੀ, ਤਾਂ ਹੁਣ ਅਸੀਂ ਰੈਡੀ ਹੋ ਗਏ ਹਾਂ ਅਤੇ ਹੁਣ ਚੱਲੇ ਹਾਂ, ਅਤੇ ਨਵ ਗੱਡੀ ਕੱਢਣ ਗਏ ਆ, ਸੋ ਮੰਮੀ ਲੌਕ ਵਗੈਰਾ ਲਗਾ ਰਹੇ ਆ, ਸੋ ਅਸੀਂ ਹਾਂ ਰੈਡੀ ਸਟੈਡੀ ਆ। ਮੈਂ ਤਾਂ ਅਬਨੂਰ ਵੇਟ ਕਰਦੇ ਹਾਂ ਮੰਮਾ ਦੀ। ਹੈਲੋ, ਕਿੱਥੇ ਜਾਣਾ? ਗੱਡੀ ਵਿੱਚ ਜਾਣਾ ਨਾ ਡੇਢ ਅੱਗੇ, ਪਰ ਠੀਕ ਹੈ ਜੀ, ਫਿਰ ਮਿਲਦੇ।
ਫੰਕਸ਼ਨ ਅਸੀਂ ਅਟੈਂਡ ਕਰਕੇ ਆ ਗਏ ਹਾਂ। ਹੁਣ ਅਸੀਂ ਆਏ ਹੈਗੇ ਆ ਰਾਹੋਂ, ਸੋ ਥੋੜ੍ਹੀ ਜਿਹੀ ਸ਼ੋਪਿੰਗ ਕਰ ਲਈ ਅਤੇ ਫੰਕਸ਼ਨ ਦੀ ਪੂਰੀ ਡਿਟੇਲ ਹੁਣ ਮੈਂ ਘਰ ਜਾ ਕੇ ਦੂੰਗੀ ਪਹਿਲੀ ਹੋ ਕੇ। ਸੋ ਹੁਣ ਦੇਖਦੇ ਹਾਂ ਅਸੀਂ ਥੋੜ੍ਹੀ ਬਹੁਤ ਸ਼ੋਪਿੰਗ ਕਰਦੇ ਹਾਂ। ਹਾਏ ਆਪ ਨੂਰ ਨੇ ਉੱਥੇ ਡੋਲ ਲਈ ਸੀ, ਮੰਮੀ ਨੇ ਚੱਕੀ ਹੋ ਆ, ਇਹਦੀ ਤਾਂ ਫੜਨੀ ਵੀ ਨਹੀਂ ਹੈਗੀ। ਹੁਣ ਇਹਦੇ ਲਈ ਬੇਕਾਰ ਹੋ ਗਈ, ਸਿਰਫ 5 ਮਿੰਟ ਲਈ ਮਸੀਂ ਇਹਦੇ ਲਈ ਡੋਲ ਸੀਗੀ, ਹੁਣ ਇਹ ਸਾਡੇ ਸਾਂਭਣ ਲਈ ਹੋ ਗਿਆ ਸਮਾਨ। ਹਾਂਜੀ ਘਰ ਵਾਪਸ ਸਾਨੂੰ ਆਇਆ ਨੂੰ ਹੋ ਗਿਆ ਆ ਘੰਟਾ ਕੁ, ਅਤੇ ਰਾਹੋਂ ਸਿਰਫ 10-15 ਮਿੰਟ ਦੀ ਸ਼ੋਪਿੰਗ ਸੀ, ਅਤੇ ਬਸ ਥੋੜ੍ਹਾ ਜਿਹਾ ਜ਼ਰੂਰੀ ਸਮਾਨ ਸਾਨੂੰ ਚਾਹੀਦਾ ਸੀਗਾ, ਲੈ ਕੇ ਜਲਦੀ ਵਾਪਸ ਆ ਗਏ ਸੀ ਕਿਉਂਕਿ ਅਬਨੂਰ ਕਾਫੀ ਜ਼ਿਆਦਾ ਅੱਜ ਤੰਗ ਹੋ ਗਈ ਸੀ, ਅਤੇ ਕਿਉਂਕਿ ਗਰਮੀ ਵੀ ਜ਼ਿਆਦਾ ਸੀ ਅਤੇ ਕਾਫੀ ਦਿਨ ਬਾਅਦ ਫਿਰ ਉਹ ਗਈ ਸੀ ਬਾਹਰ ਜ਼ਿਆਦਾ ਲੰਬੇ ਟਾਈਮ ਲਈ, ਅਤੇ ਗਏ ਸੀ ਅਸੀਂ ਅੱਜ ਔੜ ਗਏ ਸੀ ਫੰਕਸ਼ਨ 'ਤੇ, ਅਤੇ ਔੜ ਕੀ ਰਿਸ਼ਤੇਦਾਰੀ ਹੈ ਸਾਡੀ ਚਾਚੀ ਜੀ ਦਾ ਪਿੰਡ ਆ, ਪਹਿਲਾਂ ਵੀ ਮੈਂ ਵੈਸੇ ਦੱਸਿਆ ਹੋਇਆ ਆ। ਸੋ ਜਿਹੜੇ ਹੁਣ ਨਵੇਂ ਸਬਸਕ੍ਰਾਈਬਰ ਜੁੜਦੇ ਨਾਲ ਨਵੇਂ ਫਰੈਂਡਸ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਇਹ ਚਾਚਾ ਜੀ ਦੀ ਫੈਮਿਲੀ ਇਟਲੀ ਦੇ ਵਿੱਚ ਆ, ਅਤੇ ਉਹ ਜਦੋਂ ਵੀ ਫਿਰ ਵਾਪਸ ਆਉਣਗੇ ਤਾਂ ਤੁਹਾਨੂੰ ਜ਼ਰੂਰ ਉਹਨਾਂ ਨਾਲ ਮਿਲਾਵਾਂਗੇ। ਤਾਂ ਉੱਥੇ ਫਿਰ ਅੱਜ ਰਿੰਗ ਸੈਰਮਨੀ ਦਾ ਛੋਟਾ ਜਿਹਾ ਫੰਕਸ਼ਨ ਸੀ, ਅਤੇ ਇਸ ਕਰਕੇ ਅਸੀਂ ਉੱਥੇ ਗਏ ਸੀ ਅੱਜ, ਅਤੇ ਉੱਥੇ ਕਾਫੀ ਜ਼ਿਆਦਾ ਮੈਂ ਵੀਡੀਓ ਤਾਂ ਮਤਲਬ ਚੰਗੀ ਤਰ੍ਹਾਂ ਨਹੀਂ ਬਣਾਈ ਹੈਗੀ ਕਿਉਂਕਿ ਫਿਰ ਕਾਫੀ ਮਤਲਬ ਨਹੀਂ ਮਤਲਬ ਪਸੰਦ ਕਰਦੇ ਹੁੰਦੇ ਕਿ ਵੀਡੀਓ ਦੇ ਵਿੱਚ ਕਾਫੀ ਜ਼ਿਆਦਾ ਆਉਣਾ, ਅਤੇ ਇਸ ਕਰਕੇ ਵਿੱਚ ਮਤਲਬ ਥੋੜ੍ਹੀ ਥੋੜ੍ਹੀ ਕਲਿੱਪ ਹੋਣਗੀਆਂ ਵਿੱਚ। ਅਤੇ ਆਈ ਹੋਪ ਕਿ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਬਲੌਗ ਪਸੰਦ ਆਇਆ ਹੋਊਗਾ। ਸੋ ਹੁਣ ਇੱਥੇ ਹੀ ਕਰਦੇ ਹਾਂ ਛੋਟੇ ਜਿਹੇ ਬਲੌਗ ਦਾ ਐਂਡ। ਸੋ ਪਲੀਜ਼ ਟੇਕ ਕੇਅਰ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਸੋ ਬਾਏ ਬਾਏ।